इस हुकूमत मौजूदा हुकूमत ने नसना तो नवाज शरीफ ने वापस आना तेल ला के। ये नवाज शरीफ ना सामने बड़ी गल है, वो वापस आ गया। तो डील के बादशाह से तुमने डील की, लंदन उसको भेजकर हुकूमत जलील की। तुसी मेरे को गूढ़ियां गल्लां जिहड़े पुछोगे हुण मैं बोलांगा तो फिर सारे कहणगे कि भैड़ा बड़ा है। अवे जे तुहानूं पता कि पहले असीं कप तो तंग आए हुए हां, पाकिस्तानी टीम कप जीत गई तो कप इत्थे लै आई, तो पहला कप साडे कोल बर्दाश्त नहीं होंदा पिया, इहनूं असीं किवें बर्दाश्त करांगे? फिर कसम इह खाना वा मैं सियासत विच नहीं आवांगा, पूरा मुल्क एक प्लेयर दे पिछे। खान साहब सही कहंदे पए ने, जिन्नी महंगाई करती है वाकई गरीब नहीं रहना, हुण गरीब आओ एवें मरना भुख नाल ही। बाजी दी सिलाई मशीन ते दूजी भाई दी वोटिंग मशीन। साडा अपना मेज़बान ज़ाहिर रशीद, नाज़रीन सानू अज दुनिया तो सब तो वड्डा रणमरीद इस इलाके च नज़र आया, असी उन्हूं फड़ना वे, असी उहदे कोलों सिर्फ कीमती सवाल पुछने ने। तो लगता राणा रणमरीद जिहड़ा दुनिया का सब तो वड्डा रणमरीद सामने आ गया, तो वह गड्डी की सर्विस करना कहने जी। सलाम राणा साहब। वालेकुम सलाम राणा साहब। तुहानूं बड़ा फेम मिलिया, तुसीं बड़े मशहूर हो गए हो, तो सानू ना साडा सिर्फ कीमती टाइम दे विच दो मिनट चाहिए ने, असीं तुहानूं कोई सवाल करने ने। इस वेले बड़ा छेती विच हैगा वां ते मैं बड़ा जरूरी काम जाना इस वेले। राणा साहब तुहाडी मेहरबानी, सिर्फ दो मिनट दे दे, असीं एक सवाल करना तुहाडे नाल। चलो सवाल तुसीं पुछो मेरे नाल, लेकिन मैं सिर्फ बड़े मुखसर जवाब देवांगा। मैं राणा साहब सिर्फ दो मिनट लैने ने तुहाडे, तुसीं जिथे मर्जी जाना, तुसीं मशहूर बड़े हुए, असीं साडे कोलों साडे कोल रहा नहीं गया, असीं तुहाडा प्रोग्राम करने वास्ते आ गए हां, ते नाल चलदे आओ जरा। राणा साहब थोड़े तुसीं कीमती टाइम दिओ जी। अस्सलाम वालेकुम राणा साहब। वालेकुम सलाम। अच्छा राणा साहब तुसीं मशहूर तो हुए हो, तो एक सवाल है मेरे ज़हन में आ रहा है कि पाकिस्तान की टीम मैच हार गई, तो बारे तुसीं की कहोगे? हुण तुसीं मेरे कोलों गूढ़ियां गल्लां जिहड़े पुछोगे हुण मैं बोलांगा तो फिर सारे कहणगे कि भैड़ा बड़ा है। तुसीं बोलो, अज तुसीं बोलो। तो गल कुछ इस तरह है कि मेरी गल सुनो, पाकिस्तानी टीम जो वर्ल्ड कप होया T20 वर्ल्ड कप होया, तो मेरा की बल्कि पूरा मुल्क जरा इस वे चाहता सी कि पाकिस्तानी टीम विन करे, मैं भी चाहता सी, लेकिन मैं ये चाहता सी पाकिस्तानी टीम अच्छा खेले, बहुत अच्छा खेले, पाकिस्तान विन करे, लेकिन कप लैके ना होवे। इत्थे ओदी की वजह, कप क्यों ना लैके आवे? पाकिस्तानी दी ख्वाहिश सी कि पाकिस्तानी 5 मैच जित गया तो सैमीफाइनल भी जित गया तो कप भी लैके आवे। मैं ऐसे भी चाहता सी कप लैके ना आवे, जे तुहानूं पता कि पहले असीं कप तो तंग आए हुए हैं कि अगर बाबर आजम कप जीत गया, पाकिस्तानी टीम कप जीत गई, तो कप इत्थे लै आई, तो पहला कप साडे कोल बर्दाश्त नहीं होंदा पिया, इहनूं असीं किवें बर्दाश्त करांगे? फिर वो भी तेल ला के। राणा साहब तेल ला के मतलब? मैं माफ़ करना, है मेरा मुखफ़ बनया हुआ तेल ला के। तेल किनू ला रहे हो तुसीं? बस तेल ला ही जा रहा जिहड़ा अगे आ रहा हूँ, तुसीं भी अगे तुहाडे नाल गल कर रहे हो, तुहानूं भी लग गया बस, तुहानूं भी तेल ला दिता जी बस। अच्छा राणा साहब अगर बाबर आजम कप जीत जाता, कप पाकिस्तान च आ जाता, तो फिर तुहाडा की ख्याल सी? अगर टीम फिर भी जोर लाती कि असी कप लैके ही जाना है, तो फिर मैं बाबर आजम वाली स्टाम्प पेपर कराना सी, जिद एक एग्रीमेंट साइन होना सी। वो किस तरह का स्टाम्प पेपर की करवाना सी? तुसी कोई जायदाद तो अपने नाल आनी या कप अपने नाल आना सी? नहीं, उहदा एक हलफनामा होना सी, वह हलफनामा उन्हें यह लिखना सी कि मैं कप ले आवांगा, लेकिन मैं हलफ यह देना वा, मैं कसम यह खाना वा, मैं सियासत विच नहीं आवांगा, क्योंकि पहले असी कप भुगता रहे हैं, ये भी कप लिया तो असं किनू किनू भुगतावे, फिर वो भी तेल ला के। नाज़रीन तेल ला के 1992 का कप जीता, तुसी उहदे नाल मिला रहे हो, एक वह भी खिलाड़ी सी, वह भी कप्तान सी, एक बाबर आजम भी कप्तान है, तो तुसी जानते कि पाकिस्तान के विच कप ना आंदा? बिल्कुल ऐसे नहीं जी, पहला कप साडे कोल भुगताया नहीं जा रहा, यह भी आ गया, तो बस मुल्क के दिवालिया निकल जाना मुल्क का। अच्छा तो दूसरे नंबर से सानू यह दसो कि हसन अली ने कैच छड़े है 11 टीमों के 11 प्लेयरों के एक प्लेयर ने कैच छड़ दिता, तो पूरी पाकिस्तान की आवाम वो पिछे पै गई, ये बारे तुम की कहोगे? हूँ सच्चिया गल्ला मेरे को पूछ दो, भी तुम तेल ला के अभी तुम तेल ला दौ, असं चाहते सूँ तेल लग जाए, दुनिया ने भी पता चले कि तेल तुम किनू किनू ला रहे हो। देखो दो टीम आई, आस्ट्रेलिया पाकिस्तान, एक टीम ने जितना से एक टीम ने हारना से, आस्ट्रेलिया जीत गई पाकिस्तान हार गई। मैंने ये चीज़ समझ नहीं आती भी पूरा मुल्क एक प्लेयर के पिछे इसलिए पिया कि उन्हें कैच छड़े तो पाकिस्तानी टीम मैच हार गई है, और दूजा प्लेयर उन्होंने नज़र नहीं आता पाया जिन्हें पूरे मुल्क की मेषी तबाह करती है, वो भी तेल ला के। तेल तुम खान साहब को ला रहे हो कि जिन्हें पूरे मुल्क ने तबाह बर्बाद कर दिता, गरीबों वास्ते छड़े कुछ नहीं? पर जरा समझ वाला समझ जाएगा फिर हूँ, तो खान साहब तो कहें जी कि मैं तो गरीब रह नहीं कोई नहीं देना, गरीब मुका देंगे, तो की मकसद उन्होंने कहते की मकसद है? खान साहब सही कहते पे ने, जिनी महंगाई करती है वाकई गरीब नहीं रहना, हूँ गरीब आओ एवें मरना भुख नाल ही। अच्छा राणा साहब इस हुकूमत तुहानूं कोई दो ऐसी निशानियां जिहड़ी हमेशा याद रहनगियां, कोई दो ऐसे कारनामे, वो जरा आवाम नूं दसो कि कहड़े कारनामे ने जिहड़े तुहानूं याद ने इस हुकूमत दे? मौला खुश रखे, बड़ी जबरदस्त गल कीती है, दो जिहड़े कारनामे ने जिहड़े हमेशा याद रखे जाणगे, एक बाजी दी सिलाई मशीन,
ਅਤੇ ਦੂਜੀ ਭਾਈ ਦੀ ਵੋਟਿੰਗ ਮਸ਼ੀਨ ਜਿਹੜੀ ਸਿਲਾਈ ਮਸ਼ੀਨ ਸੀ ਉਹਦੀ ਕਿਆ ਬਾਤ ਹੈ, ਇੰਨੀ ਕੁ ਚੱਲੀ ਕਿ ਅਰਬਾਂ ਖਰਬਾਂ ਦੇ ਮਾਲਕ ਬਣ ਗਏ। ਕਾਸ਼ ਉਹ ਜਿਹੜੀ ਮਸ਼ੀਨ ਸੀ ਨਾ ਉਹ ਆਵਾਮ ਦੇ ਹੱਥ ਚੜ੍ਹ ਜਾਂਦੀ, ਆਵਾਮ ਦੇ ਹਾਲਾਤ ਬਿਹਤਰ ਹੋ ਜਾਂਦੇ, ਮੁਲਕ ਦਾ ਕਰਜ਼ਾ ਸੀ ਉਹ ਵੀ ਲੱਥ ਜਾਂਦਾ, ਲੇਕਿਨ ਜਿਹੜੀ ਭਾਈ ਦੀ ਮਸ਼ੀਨ ਜਿਹੜੀ ਹੈ ਉਹ ਵੀ ਯਾਨੀ ਕਿ ਇਲੈਕਸ਼ਨ ਆਉਣਗੇ ਉਹ ਵੀ ਚੱਲ ਜਾਏਗਾ ਪਤਾ, ਉਹ ਵੀ ਤੇਲ ਲਾ ਕੇ। ਅਗਰ ਇਲੈਕਸ਼ਨ ਦੇ ਵਿੱਚ ਇਲੈਕਟ੍ਰੋਨਿਕ ਵੋਟਿੰਗ EVM ਕਾਮਯਾਬ ਨਹੀਂ ਹੁੰਦੀ ਤਾਂ ਫਿਰ ਵੀ ਇਹ ਰੌਲਾ ਪਵੇਗਾ? ਲਾਜ਼ਮੀ ਗੱਲ ਹੈ, ਉਹ ਬਾਈ ਦੀ ਮਸ਼ੀਨ ਚੱਲਦੀ ਪਈ ਹੈ, ਫਿਰ ਬਾਈ ਦੀ ਮਸ਼ੀਨ ਹੈ, ਉਹ ਇਲੈਕਸ਼ਨ 'ਤੇ ਜਦੋਂ ਹੋਣੇ ਨੇ ਫਿਰ ਕੰਮ ਦਿਖਾਏਗੀ ਅਤੇ ਲੋਕਾਂ ਦੇ ਸਾਹਮਣੇ ਆ ਜਾਏਗਾ ਸਾਰਾ ਕੁਝ। ਫਿਰ ਰਾਣਾ ਸਾਹਿਬ, ਮੌਜੂਦਾ ਹਕੂਮਤ ਦਾ ਇਹ ਕਹਿਣਾ ਵੇ ਕਿ ਅਸੀਂ ਤਾਂ ਕੁਛ ਵੀ ਨਹੀਂ ਕੀਤਾ, ਮਹਿੰਗਾਈ ਅਸੀਂ ਨਹੀਂ ਕੀਤੀ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਤੁਸੀਂ ਫਿਰ ਗੂੜੀਆਂ ਗੱਲਾਂ ਮੇਰੇ ਕੋਲ ਪੁੱਛਣ ਲੱਗੇ, ਉਹ ਤੇਲ ਲੱਗ ਗਿਆ, ਫਿਰ ਮੈਂ ਦੱਸਾਂਗਾ, ਫਿਰ ਆਵਾਮ ਮੇਰੇ ਖਿਲਾਫ਼ ਹੋ ਜਾਂਦੀ ਹੈ, ਲੋਕ ਕਹਿੰਦੇ ਨੇ ਬੰਦਾ ਠੀਕ ਨਹੀਂ ਹੈਗਾ। ਬੰਦਾ ਤਾਂ ਵਾਕਈ ਠੀਕ ਨਹੀਂ, ਸਾਨੂੰ ਮਸ਼ਕੂਕ ਹੀ ਲੱਗ ਰਿਹਾ, ਤੇਲ ਹੀ ਲਾ ਰਿਹਾ ਬਾਰ ਬਾਰ, ਉਹ ਕੀ ਤੇਲ ਹੈ ਫਿਰ? ਰਾਣਾ ਸਾਹਿਬ ਦੱਸ ਦਿਓ, ਲਓ ਤੇਲ ਜ਼ਰਾ ਆਵਾਮ ਨੂੰ। ਮੈਂ ਤੁਹਾਨੂੰ ਮੁਕਤਸਰ ਦੀ ਇੱਕ ਮਿਸਾਲ ਦੇਵਾਂਗਾ, ਇਸ ਹਕੂਮਤ ਦੀ ਮਿਸਾਲ 90 ਦੀ ਦਹਾਈ ਦੀ ਉਸ ਫਿਲਮੀ ਹੀਰੋਇਨ ਦੀ ਤਰ੍ਹਾਂ ਜਦੋਂ ਫਿਲਮ ਦੀ ਸ਼ੂਟਿੰਗ ਦੇ ਦੌਰਾਨ ਖੇਤਾਂ 'ਤੇ ਆਉਂਦੀ ਸੀ, ਟੱਪ ਟੱਪ ਕੇ 5-7 ਕਿੱਲੇ ਬਰਬਾਦ ਕਰ ਦਿੰਦੀ ਸੀ, ਅਤੇ ਜਿਹੜਾ ਪ੍ਰੋਡਿਊਸਰ ਦੀ ਪਿੱਛੇ ਵਾਅਦਾ ਲਾਉਂਦਾ ਸੀ ਬੱਸ ਕਰ ਦੇ, ਇੱਕ ਜਗ੍ਹਾ ਤਾਂ ਖਲੋਤੀ ਰਹਿ ਅਤੇ ਪੂਰਾ ਖੇਤ ਬਾਹ ਕਰਤਾ, ਅਤੇ ਉਹ ਅੱਗੇ ਇਹ ਕਹਿੰਦੀ ਸੀ ਅਤੇ ਮੈਂ ਤਾਂ ਕੁਛ ਕੀਤਾ ਹੀ ਨਹੀਂ। ਯਾਨੀ ਕਿ ਖਾਨ ਸਾਹਿਬ ਨੇ ਕੁਛ ਵੀ ਨਹੀਂ ਕੀਤਾ, ਆਪਣੇ ਆਪ ਹੀ ਹੋ ਗਏ? ਹਾਂ ਵੀ ਉਹ ਹੀ ਕਹਿੰਦੇ ਨੇ ਅਸੀਂ ਕੁਛ ਨਹੀਂ ਕੀਤਾ, ਫਿਰ ਕਹਿੰਦੇ ਨੇ ਮੈਂ ਬੋਲਦਾ ਹਾਂ ਤੇਲ ਲਾ ਕੇ। ਅਲੀਮ ਖਾਨ ਉਹਨਾਂ ਦਾ ਬੜਾ ਅੱਛਾ ਪਲੇਅਰ, ਅਸਤੀਫਾ ਦੇ ਗਿਆ ਕੱਲ, ਇਸ ਤੋਂ ਪਹਿਲੇ ਜਹਾਂਗੀਰ ਤਰੀਨ ਸੀ, ਦੋ ਮੇਨ ਖਿਲਾੜੀ ਸਨ, ਉਹ ਛੱਡ ਗਏ ਨੇ, ਅੱਗੇ ਕੀ ਹੋਵੇਗਾ ਹੁਣ ਖਾਨ ਸਾਹਿਬ ਦਾ? ਹੁਣ ਖਾਨ ਸਾਹਿਬ ਨੇ ਘਰ ਹੀ ਜਾਣਾ, ਹੋਰ ਕੀ ਹੋਣਾ ਖਾਨ ਸਾਹਿਬ ਨੇ? ਇਸ ਵਕਤ ਹਕੂਮਤ ਇਹ ਕਹਿੰਦੀ ਹੈ ਕਿ ਸਾਡੇ ਵਕਤ ਦੇ ਵਿੱਚ ਨਾ ਗੁਰਬਤ ਖਤਮ ਹੋਈਏ, ਤੁਸੀਂ ਕੀ ਕਹਿੰਦੇ ਹੋ? ਦੇਖੋ ਮੈਨੂੰ ਇਸ ਵੇਲੇ ਬਹੁਤ ਛੇਤੀ ਹੈ, ਮੈਨੂੰ ਜਾਣ ਦਿਓ, ਮੈਂ ਬੜੀ ਦੂਰ ਪਹੁੰਚਣਾ, ਇਸ ਵੇਲੇ ਬਹੁਤ ਲੇਟ ਹੋ ਗਿਆ ਵਾਂ। ਰਾਣਾ ਸਾਹਿਬ ਦੂਰ ਤਾਂ ਨਹੀਂ ਪਹੁੰਚਣਾ ਕਿਤੇ? ਨਹੀਂ ਉੱਥੇ ਦੂਰ ਨਹੀਂ ਜਾਣਾ, ਮੈਂ ਇੱਧਰ ਦੂਰ ਜਾਣਾ ਮੈਂ। ਇੱਧਰ ਕਿਹੜਾ ਦੂਰ ਜੇ? ਮੈਂ 120 ਦੀ ਸਪੀਡ ਨਾਲ ਜਾਣਾ ਅਤੇ ਮੈਂ ਜਿੰਨਾ ਲੇਟ ਹੋ ਗਿਆ ਮੈਂ ਕੀ ਲੈਣ ਜਾਣਾ 120 ਦੀ ਸਪੀਡ ਨਾਲ? ਕੀ ਮਕਸਦ ਤੁਹਾਡਾ ਜਾਣਦੇ ਹੋ? ਤੁਸੀਂ ਸਾਨੂੰ ਇਹ ਦੱਸੋ ਕਿ ਮੌਜੂਦਾ ਹਕੂਮਤ ਇਹ ਕਹਿੰਦੀ ਅਸੀਂ ਮਹਿੰਗਾਈ ਖਤਮ ਕਰ ਦਿੱਤੀ ਹੈ, ਗਰੀਬ ਅਸੀਂ ਰਹਿਣ ਕੋਈ ਨਹੀਂ ਦੇਣਾ? ਦੇਖੋ ਮੈਂ ਤੁਹਾਨੂੰ ਕਹਿੰਦਾ ਮੁਕਤਸਰ ਜੀ ਜਵਾਬ ਦੇਵਾਂਗਾ ਤੁਹਾਨੂੰ ਮੈਂ। ਇਹਦਾ ਜਵਾਬ ਮੁਕਤਸਰ ਇਹ ਹੈ ਕਿ ਇੱਕ ਮੁਲਾਸੀ ਸੀ, ਉਹ ਆਪਣਾ ਖੋਤਾ ਲੈ ਕੇ ਜਾ ਰਿਹਾ ਸੀ, ਉਹਨੇ ਸਫ਼ਰ ਬੜਾ ਲੰਬਾ ਤੈਅ ਕਰਨਾ ਸੀ, ਉਹ ਥੱਕ ਗਿਆ, ਉਹਨੇ ਕਿਹਾ ਸਫ਼ਰ ਬੜਾ ਲੰਬਾ ਹੈਗਾ ਮੈਂ ਕਿਵੇਂ ਤੈਅ ਕਰਾਂ। ਇੱਕ ਟ੍ਰੇਨ ਆਈ, ਉਹਨੇ ਕਿਹਾ ਮੈਂ ਟ੍ਰੇਨ 'ਤੇ ਬਹਿ ਜਾਵਾਂ, ਉਹ ਟ੍ਰੇਨ 'ਤੇ ਬਹਿ ਗਿਆ, ਖੋਤਾ ਜਿਹੜਾ ਸੀ ਉਹਨੇ ਪਿੱਛੇ ਰਸਤੇ ਨਾਲ ਬੰਨ ਦਿੱਤਾ, ਜੋ ਟ੍ਰੇਨ ਨੇ ਆਪਣੀ ਸਪੀਡ ਬੜੀ ਨਾ ਅਤੇ ਖੋਤਾ ਜਿਹੜਾ ਸੀ ਹਵਾ ਨਾਲ ਕਦੀ ਇੱਧਰ ਕਦੀ ਉੱਧਰ ਕਦੀ ਇੱਧਰ, ਅਤੇ ਮਰਾਸੀ ਦੇ ਨਾਲ ਜਿਹੜਾ ਬੰਦਾ ਬੈਠਾ ਸੀ ਉਹਨੇ ਕਿਹਾ ਉਹ ਭਾਈ ਤੇਰਾ ਖੋਤਾ ਮਰਨ ਲੱਗਾ, ਉਹਨੇ ਕਿਹਾ ਉਹ ਮਰ ਨਹੀਂ ਲੱਗਾ, ਉਹ ਓਵਰਟੇਕ ਕਰਨ ਦੀ ਕੋਸ਼ਿਸ਼ ਕਰਦਾ ਪਿਆ। ਇਹੀ ਹਾਲ ਇਸ ਹਕੂਮਤ ਦਾ ਹੋਇਆ, ਉਹ ਕਹਿੰਦੀ ਹੈ ਕਿ ਤੁਸੀਂ ਇਸ ਸਾਡੇ ਦੌਰੇ ਹਕੂਮਤ ਵਿੱਚ ਗੁਰਬਤ ਘੱਟੀ ਹੈ, ਅਤੇ ਫਿਰ ਮੈਨੂੰ ਕਹਿੰਦੇ ਨੇ ਕਿ ਤੇਲ ਲਾਉਣਾ। ਨਾਜ਼ਰੀਨ ਦੇਖਾ ਸਾਡਾ ਹਾਸਾ ਨਹੀਂ ਰੁਕ ਰਿਹਾ, ਅਤੇ ਤੇਲ ਰਾਣਾ ਸਾਹਿਬ ਲਾਈ ਜਾ ਰਹੇ ਨੇ, ਅਤੇ ਤੇਲ ਨਾਜ਼ਰੀਨ ਤੁਸੀਂ ਦੱਸਣਾ ਸਾਨੂੰ ਕਮੈਂਟ ਵਿੱਚ ਕਿ ਕਿੰਨਾ ਕੁ ਤੇਲ ਲੱਗ ਗਿਆ ਤੁਹਾਨੂੰ, ਸਾਨੂੰ ਤਾਂ ਬਾਰ ਬਾਰ ਤੇਲ ਲਾਈ ਜਾ ਰਹੇ ਨੇ, ਅਤੇ ਖਾਨ ਸਾਹਿਬ ਵਾਸਤੇ ਤਾਂ ਇਹਨਾਂ ਨੇ ਬੋਤਲਾਂ ਹੀ ਖੁੱਲ੍ਹੀਆਂ ਰੱਖ ਲਈਆਂ ਨੇ, ਲੱਗਦਾ ਡਰਾਮੀ ਤੇਲ ਦੇ ਰੋੜ ਦੇਣੇ ਨੇ ਰਾਣਾ ਸਾਹਿਬ। ਰਾਣਾ ਸਾਹਿਬ ਸਾਡੇ ਨਾਜ਼ਰੀਨ ਨੂੰ ਇਹ ਦੱਸੋ ਕਿ ਇਹ ਮਿਸ਼ਨ ਕੀ, ਇਹ ਹਕੂਮਤ ਕੀ ਚਾਹੁੰਦੀ ਹੈ, ਇਹ ਹਕੂਮਤ ਦਾ ਮਿਸ਼ਨ ਕੀ ਹੈ, ਇਹ ਮਿਸ਼ਨ ਨੂੰ ਕਿਸ ਤਰ੍ਹਾਂ ਤੇਲ ਲਾਓਗੇ? ਇਹ ਹਕੂਮਤ ਇਹ ਚਾਹੁੰਦੀ ਹੈ ਕਿ ਦੋ ਭਰਾ ਨੇ ਅਤੇ ਉਹਨਾਂ ਕੋਲੋਂ ਰਿਕਵਰੀ ਕਰਨੀ ਆ। ਕਿਸ ਤਰ੍ਹਾਂ? ਅਗਰ ਰਿਕਵਰੀ ਨਾ ਹੋਈ ਤਾਂ 22 ਕਰੋੜ ਆਵਾਮ ਨੂੰ ਗੰਜ ਕਰ ਦੇਣੀ ਹੈ, 22 ਕਰੋੜ ਆਵਾਮ ਦੀ। ਯਾਨੀ ਕਿ ਤੁਸੀਂ ਕਹਿੰਦਾ, ਤੁਹਾਡੇ ਕਹਿੰਦਾ ਮਤਲਬ ਹੈ ਕਿ ਨਵਾਜ਼ ਸ਼ਰੀਫ ਅਤੇ ਸ਼ਬਾਜ਼ ਸ਼ਰੀਫ ਉਹਨਾਂ ਕੋਲ ਰਿਕਵਰੀ ਕਰਨੀ ਹੈ, ਤਾਂ ਜ਼ਰਦਾਰੀ ਦੇ ਵਿੱਚ ਕੋਈ ਰੋਲ ਨਹੀਂ? ਬਸ ਦੋ ਭਰਾ ਹੈਗੇ ਨੇ, ਅਗਰ ਰਿਕਵਰੀ ਨਹੀਂ ਹੁੰਦੀ ਤਾਂ 22 ਕਰੋੜ ਆਵਾਮ ਜਿਹੜੀ ਉਹਨੇ ਸਭ ਟਿੰਡ ਹੋ ਜਾਣੀ ਹੈ, ਫਿਰ ਅਸੀਂ ਤੇਲ ਲਾਵਾਂਗੇ। ਫਿਰ ਤੇਲ ਤਾਂ ਲੱਗ ਹੀ ਗਿਆ ਨਾਜ਼ਰੀਨ, ਤੁਹਾਨੂੰ ਸਾਨੂੰ ਵੀ ਨਾਲ ਨਾਲ ਤੇਲ ਲੱਗ ਰਿਹਾ, ਅਤੇ ਸਮਝਣ ਵਾਲਿਆਂ ਵਾਸਤੇ ਤਾਂ ਬਹੁਤ ਕੁਛ ਹੈ, ਬੜੀਆਂ ਗੂੜੀਆਂ ਗੱਲਾਂ ਨੇ, ਬਾਰ ਬਾਰ ਉਹ ਹੀ ਕਹਿੰਦੇ ਨੇ ਕਿ ਤੇਲ ਤਾਂ ਲਾ ਰਿਹਾ। ਰਾਣਾ ਸਾਹਿਬ ਇਹ ਦੱਸੋ, ਦੁਨੀਆ ਕਹਿੰਦੀ ਹੈ ਕਿ ਨਵਾਜ਼ ਸ਼ਰੀਫ ਦਾ ਦੌਰੇ ਹਕੂਮਤ ਬੜਾ ਚੰਗਾ ਸੀ, ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਮੈਂ ਇਹ ਕਹਾਂਗਾ ਕਿ ਅਨ ਕਰੀਬ ਇਨਸ਼ਾਅੱਲਾ ਇਸ ਹਕੂਮਤ ਮੌਜੂਦਾ ਹਕੂਮਤ ਨੇ ਨੱਸਣਾ, ਅਤੇ ਨਵਾਜ਼ ਸ਼ਰੀਫ ਨੇ ਵਾਪਸ ਆਉਣਾ ਤੇਲ ਲਾ ਕੇ, ਅਤੇ ਹਕੂਮਤ ਅੱਗੇ ਹੋਏਗੀ, ਅਤੇ ਨਵਾਜ਼ ਸ਼ਰੀਫ ਤੇਲ ਲਾਇਆ ਹੋਏਗਾ ਤਾਂ ਹਕੂਮਤ ਦੇ ਪਿੱਛੇ ਹੋਏਗਾ। ਸਿਰਫ ਇਕੱਲਾ ਨਵਾਜ਼ ਸ਼ਰੀਫ ਜਾਂ ਬਾਕੀ ਵੀ ਨਾਲ ਹੋਣਗੇ? ਇਹ ਨਵਾਜ਼ ਸ਼ਰੀਫ ਨੂੰ ਸਾਹਮਣੇ ਬੜੀ ਗੱਲ ਹੈ, ਉਹ ਵਾਪਸ ਆ ਗਿਆ, ਅਤੇ ਪਰ ਉਹ ਤਾਂ ਚਾਹੁੰਦੇ ਨੇ ਜੀ ਕਿ ਅਸੀਂ ਤਾਂ ਡੀਲ ਕੀਤੀ ਹੈ, ਡੀਲ ਕੇ ਬਾਦਸ਼ਾਹ ਸੇ ਤੁਮਨੇ ਡੀਲ ਕੀ, ਲੰਡਨ ਉਸਕੋ ਭੇਜ ਕਰ ਹਕੂਮਤ ਦੀ ਡੀਲ ਕੀ। ਇਹ ਸਹੀ ਕਹਿ ਰਿਹਾ ਮੈਂ? ਹਕੂਮਤ ਨੇ ਮੁਲਕ ਦੇ ਜਿਹੜੇ ਹਾਲਾਤ ਖਰਾਬ ਕਰ ਦਿੱਤੇ ਨੇ ਨਾ, ਹੁਣ ਮੈਨੂੰ ਲੱਗਦਾ ਕਿ ਸਭ ਨੂੰ ਤੇਲ ਲਾਉਣਾ ਪੈਣਾ ਤਾਂ ਹਕੂਮਤ ਨੂੰ ਸਾਉਣਾ ਪੈਣਾ। ਅੱਛਾ ਰਾਣਾ ਸਾਹਿਬ, ਪੈਟਰੋਲ ਮਹਿੰਗਾ ਹੋ ਗਿਆ, 146 ਰੁਪਏ ਲੀਟਰ, ਅਤੇ ਹਕੂਮਤ ਨੇ ਐਲਾਨ ਕੀਤਾ ਜੀ ਕਿ ਹਰ ਮਹੀਨੇ 5 ਰੁਪਏ ਪੈਟਰੋਲ ਵਧਣਾ ਹੀ ਵਧਣਾ, ਤੁਸੀਂ ਕੀ ਕਹੋਗੇ? ਇਹ ਜਿਹੜਾ ਸਵਾਲ ਕੀਤਾ ਹੁਣ ਮੈਂ ਨੱਸਣ ਲੱਗਾ ਸੀ, ਲੇਕਿਨ ਇਹ ਜਿਹੜਾ ਸਵਾਲ ਕੀਤਾ ਹੁਣ ਮੈਂ ਰੁਕ ਗਿਆ ਵਾਂ। ਸਭ ਤੋਂ ਚੰਗਾ ਸਵਾਲ ਇਹ ਕੀਤਾ ਕੀ ਮਤਲਬ? ਪੈਟਰੋਲ ਮੇਰੇ ਵੱਲੋਂ ਪਹਿਲਾਂ ਬੜਾ ਟੱਪਦਾ ਸੀ, ਬੜਾ ਟੱਪਦਾ ਸੀ, ਮੈਂ ਕਿਹਾ ਪੈਟਰੋਲ ਇੰਨਾ ਹੋ ਗਿਆ, ਬੜੀ ਬੜੀ ਮੈਂ ਵੀਡੀਓ ਬਣਾਈਆਂ ਨੇ, ਮੇਰੇ
ਮੈਨੂੰ ਫਰਕ ਨਹੀਂ ਪੈਂਦਾ ਕੋਈ, ਮੈਂ ਛੱਡ ਦੀ ਟੈਨਸ਼ਨ ਲੈਣੀ ਹੁਣ। ਨਾਜ਼ਰੀਨ ਇਹ ਉਹ ਸ਼ਖਸੀਅਤ ਨੇ ਜਿਹੜੇ ਕਹਿੰਦੇ ਨੇ ਜੀ ਕਿ ਪੈਟਰੋਲ ਮਹਿੰਗਾ ਹੋਇਆ ਸੀ ਮੈਨੂੰ ਟੈਨਸ਼ਨ ਸੀ, ਹੁਣ 500 ਦਾ ਲੀਟਰ ਹੋਵੇ, 1000 ਦਾ ਲੀਟਰ ਹੋਵੇ ਅਤੇ 5000 ਦਾ ਲੀਟਰ ਹੋਵੇ, ਭਰਾ ਸਾਹਿਬ ਅਸੀਂ ਤਾਂ ਮਰ ਜਾਵਾਂਗੇ, ਮਜ਼ਦੂਰ ਤਾਂ ਖਤਮ ਹੋ ਜਾਏਗਾ। ਦੇਖੋ ਜੀ ਪੈਟਰੋਲ ਜਿਹੜਾ ਆਲਮੀ ਮੰਡੀ ਵਿੱਚ ਮਹਿੰਗਾ ਹੋਇਆ, ਇਮਰਾਨ ਖਾਨ ਨੇ ਆਪ ਨਹੀਂ ਕੀਤਾ, ਇਹ ਆਲਮੀ ਮੰਡੀ ਵਿੱਚ ਪੈਟਰੋਲ ਮਹਿੰਗਾ ਹੋਇਆ, ਤਾਂ ਪੈਟਰੋਲ ਅਗਰ 10000 ਦੇ ਵੀ ਲੀਟਰ ਹੋ ਜਾਏ, ਅੱਲਾਹ ਦਾ ਸ਼ੁਕਰ, ਅੱਲਾਹ ਨੇ ਬੜਾ ਕੁਛ ਦਿੱਤਾ, ਹੁਣ ਕੋਈ ਟੈਨਸ਼ਨ ਲਈ ਹੋਈ, ਕੋਈ ਪਰੇਸ਼ਾਨੀ ਕੋਈ ਨਹੀਂ ਸਾਨੂੰ। ਮੈਨੂੰ ਹੁਣ ਇਜਾਜ਼ਤ ਦਿਓ ਅਤੇ ਮੈਂ ਹੁਣ ਪਹੁੰਚਣਾ 120 ਦੀ ਸਪੀਡ ਨਾਲ ਜਾਣਾ, ਹੁਣ ਮੈਂ ਬੜਾ ਲੇਟ ਹੋ ਗਿਆ ਹੁਣ ਮੈਂ। ਨਾਜ਼ਰੀਨ ਤੁਸੀਂ ਦੇਖਿਆ ਕਿ ਰਾਣਾ ਖੁਰੇ ਮਿਸ਼ਾਕ ਸਾਡੇ ਨਾਲ ਮੌਜੂਦ ਸੀ ਅਤੇ ਮਹਿੰਗਾਈ ਦੇ ਹਵਾਲੇ ਨਾਲ ਅਸੀਂ ਉਹਨਾਂ ਨੂੰ ਸਵਾਲ ਕੀਤੇ ਅਤੇ ਉਹ ਜਾਣਾ ਚਾਹ ਰਹੇ ਨੇ, ਉਹਨਾਂ ਨੇ ਕਿਹਾ ਜੀ ਕਿ ਅਸੀਂ 120 ਦੀ ਸਪੀਡ ਦੇ ਉੱਤੇ ਮੈਂ ਜਾਣਾ ਘਰ ਭਾਬੀ ਨੂੰ ਟਾਈਮ ਦੇ ਕੇ ਆਇਆ ਵਾਂ ਅਤੇ 120 ਦੀ ਸਪੀਡ ਨਾਲ ਨਿਕਲਣਾ ਵੇ। ਰਾਣਾ ਸਾਹਿਬ ਰੁਕ ਜਾਓ ਯਾਰ, ਇੱਕ ਮਿੰਟ ਸਾਨੂੰ ਇਹ ਦੱਸੋ ਇਹ ਕੀ ਗੱਲ, ਤੁਸੀਂ 5000, 3000, 2000 ਰੁਪਏ ਲੀਟਰ ਪੈਟਰੋਲ ਕਰਕੇ ਕਿੱਥੇ ਜਾ ਰਹੇ ਹੋ, ਇਹ ਕੀ ਮਜ਼ਾਕ ਹੈ? ਮੈਂ ਤਾਂ ਸਾਈਕਲ ਲੈ ਲਈ, ਮੇਰੇ ਕੋਲ 10000 ਰੁਪਏ ਲੀਟਰ ਹੋ ਜਾਏ, ਤੁਸੀਂ ਪਰੇਸ਼ਾਨੀਆਂ ਲਾਓ, ਮੈਂ ਹੁਣ ਕੰਮ ਜਾ ਰਿਹਾ, ਵਾਪਸ ਆ ਕੇ ਤੁਹਾਨੂੰ ਮਿਲਣਾ, ਮੈਂ ਤੇਲ ਲਾ ਕੇ। 120 ਦੀ ਸਪੀਡ ਤੋਂ ਜਾ ਰਹੇ ਹੋ? 120 ਦੀ ਸਪੀਡ ਨਾਲ ਜੀ। ਨਾਲ ਜੀ ਇਹ ਤੇ ਜੀ ਰਾਣਾ ਖੁਰਮ ਸ਼ਾਗ 500 ਰੁਪਏ ਲੀਟਰ ਪੈਟਰੋਲ ਕਰ ਰਹੇ ਨੇ ਅਤੇ ਆਪ ਜਾ ਰਹੇ ਨੇ 120 ਦੀ ਸਪੀਡ 'ਤੇ, ਕਿਸ ਉੱਤੇ ਇਹਨਾਂ ਦੀ ਲਾਰੀ ਹੈ? ਤਾਂ ਸਾਡੇ ਨਾਲ ਇਹਨੇ ਟਾਈਮ ਜ਼ਾਇਆ ਕੀਤਾ, ਜਿੰਨਾ ਵੀ ਟਾਈਮ ਜ਼ਾਇਆ ਕੀਤਾ ਰਾਣਾ ਸਾਹਿਬ, ਤੁਹਾਡੇ ਨਾਲ ਇੰਟਰਵਿਊ ਕੀਤਾ, ਪਰ ਆਪਕਾ ਮੇਜ਼ਬਾਨ ਜ਼ਾਹਿਰ ਰਸ਼ੀਦ, G5 ਨਿਊਜ਼, HD।